करोड़ी मल शाहूकार ने दाते दे चरना विच भुब्बा मारियां। महाराज कहंदे करोड़ी मल जद तू काबल चो घोड़े लैके चलिया सी सानू तेरी भेटा मंजूर हो गई सी, तू कहे तेनू सचखंड दा राज दे दईए। ओ कहंदा महाराज ना मैनू बादशाहियां दी लोड़ है ना मैनू किसी चीज़ की जरूरत है, मैं तो थोड़े चरणों का दास हाँ, पर एक कृपा करो। उन्हां जालमां ने घोड़े खो के कहा जे तेरा गुरु सच्ची सरकार हो तो घोड़े लै जू, नहीं झूठी सरकार कहीं उन्हू। महाराज कृपा करके घोड़े मंगाउण दा तरीका सोचो कोई। सतगुरु इन्ने खुश होए एकदम आवाज देता करोड़ी घोड़े आ गए तेरे, घोड़े आ गए तेरे। जद घोड़े आ गए कहा करोड़ी मल हो गया तंदुरुस्त। उन्हूं पता सी छेवें गुरां दा वाक तां अटल सी, फेल नहीं होया। जिवें संगतां नूं पता है सुलक्खणी बीबी आई, उस सुलक्खणी ने कहा महाराज छेवें सतगुरु औलाद बख्शो, मेरी कुख नूं भाग नहीं लगे। महाराज शायद कहड़ी सोच विच बैठे होण, वो कहिंदे बीबी तेरे तां सत जन्मां च औलाद नहीं है, कित्थों दे दीए। वो बेचारी निराश हो के ताहां मार के मुड़ चली। उन्हें सोचा मैं तो इसे जन्म विच सोचती सी, सतगुरां ने छे जन्मां ते होर भी मोहरां लातियां भी तड़फदी फिरेगी, ताहां मार दी निकल चली। ब्रह्म ज्ञानी भाई गुरदास गेट ते खड़ा सी, उन्हें रोंदी सुलक्खणी बीबी की बांह फड़ के कहा ओ बेटी रोंदी क्यों चली है। वो आदि बाबा जी की करां, गुरु तो मंगया सी पुत्र, इन्हां ने कहता सत जन्मां च नहीं। भाई गुरदास जी खुश हो गए, आदे बीबी तैनू मंगना ही नहीं आया। वो आदि सच्चे पातशाह होर फिर किमें मंगा। भाई गुरदास जी कहिंदे आ लै कलम आ लै कागज, फिर चली जा, फिर कह भी पुत्र दिओ। पर महाराज तेनू उवें जिवें कहणगे सत जन्मां च नहीं, तू आ कागज ते कलम मूहरे कर दी, फिर मेरी जिम्मेवारी है। भाई गुरदास ने उन्हूं द्वारा फिर मोड़ दिता, उन्हें आके ओकने कहता पातशाहो पुत्र दिओ मैनू गरीबणी नूं। महाराज कहिंदे बीबी हुण तां तैनू कहा भी सत जन्मां च नहीं। वो कहिंदी महाराज ताही तां कागज ते कलम लै के आई हाँ, आ लो लिख दो। कहिंदे छेवें पातशाह दा हासा ही निकल गया, खुश हो गए। कहिंदे लिया बीबी फिर लिखे दिने आ, पर यह तरीका तेरे कोले तां नहीं सी, तैनू किसे साडे सिख ने राह पाया। भाई गुरदास जिया के बचन महाराज दे याद सी, उन्होंने एका नहीं पाया साता पाता, साता पा के कागज फड़ाता। लै बीबी पर एक सातों गलती होगी, तैं मंगया सी एक सातों साता पै गया, लिया कट के एका कर दी। उन्हें कागज जेब च पा लिया। कहिंदी सच्चे पातशाह मसां दरगाह का भंडारा खुलिया, सत्ते रहन दो। महाराज कहिंदे बीबी जाद आ इन्ने की करेंगी। ਉਹ ਆਦੀ ਨਾ ਦਾਤਾ ਹੁਣ ਤਾਂ ਸਪੁੱਤੀ ਬਣਾ ਦਿਓ, ਸੱਤ ਪੁੱਤਰ ਬਖਸ਼ੇ ਸੁਲੱਖਣੀ ਨੂੰ। ਕਰੋੜੀ ਮਲ ਸ਼ਾਹੂਕਾਰ ਨੂੰ ਪਤਾ ਸੀ ਘੋੜੇ ਆ ਗਏ ਆ ਜਾਣਗੇ। ਫਿਰ ਸ਼ਹਿਨਸ਼ਾਹ ਨੇ ਨਿਗਾਹ ਪਾਈ ਯੋਧਿਆਂ 'ਤੇ, ਉੱਥੇ ਪੈਰਾ ਮੋਖਾ ਭਾਈ ਜੇਠਾ ਬੜੇ ਬੜੇ ਬਹਾਦਰ ਬੈਠੇ ਸੀ। ਮਹਾਰਾਜ ਦੀ ਪਵਿੱਤਰ ਨਜ਼ਰ ਭਾਈ ਬਿਧੀ ਚੰਦ 'ਤੇ ਜਾ ਕੇ ਰੁਕ ਗਈ। ਆਵਾਜ਼ ਦਿੱਤਾ ਬਿਧੀ ਚੰਦਾ ਆ ਜਾ ਅੱਗੇ। ਬਿਧੀ ਚੰਦ ਨੇ ਆ ਕੇ ਨਮਸਕਾਰ ਕੀਤੀ, ਬੜਾ ਖੁਸ਼ ਹੋ ਗਿਆ ਕਿ ਸ਼ਾਇਦ ਮਹਾਰਾਜ ਇਹ ਸੇਵਾ ਮੈਨੂੰ ਬਖਸ਼ਣ ਘੋੜੇ ਲਿਆਉਣ ਦੀ। ਚਰਨਾ ਚ ਆ ਕੇ ਕਹਿੰਦਾ ਦਾਤਾ ਜੀ ਕੀ ਹੁਕਮ ਹੈ। ਸਤਿਗੁਰੂ ਆਦੇ ਬਿਧੀ ਚੰਦ ਤੈਂ ਸੁਣਿਆ ਕਰੋੜੀ ਮੱਲ ਰੋਂਦਾ, ਘੋੜੇ ਲੈ ਕੇ ਆਉਣੇ ਨੇ, ਲਿਆ ਸਕਦੇ। ਉਹ ਆਦਾ ਦਾਤਾ ਜੀ ਮੈਂ ਤਾਂ ਹੋਵਾਂ ਤਾਂ ਮੈਂ ਘੋੜੇ ਲਿਆਵਾਂ, ਹੁਣ ਮੈਂ ਨਹੀਂ, ਹੁਣ ਤਾਂ ਤੂੰ ਹੀ ਤੂੰ ਹੈ। ਜੇ ਜਦ ਤੂੰ ਰਾਮ ਸੀ ਤੈਂ ਮਹਾਂਵੀਰ ਤੋਂ ਪਹਾੜ ਚੁਕਾਤਾ, ਜੇ ਮੈਨੂੰ ਥਾਪੜਾ ਲਾ ਕੇ ਤੋਰੋਂ ਮੈਂ ਸਾਰਾ ਲਾਹੌਰ ਸ਼ਹਿਰ ਚੱਕ ਲਿਆਵਾਂ। ਮੇਰਾ ਮੁੱਝ ਮੈਂ ਕੁਛ ਨਹੀਂ, ਜੋ ਦੀਸਾ ਸੋ ਤੇਰਾ। ਬੱਲੂ ਅਤੇ ਸ਼ਿਆਮ ਦੀਆਂ ਆਵਾਜ਼ਾਂ ਵਿੱਚ ਸੁਣੋ ਬਈ ਬਿਧੀ ਚੰਦ ਤਿਆਰੀ ਕਰਕੇ ਲਾਹੌਰ ਨੂੰ ਭਲਾ ਉਡਾ ਰਹੀਆਂ ਹੈ, ਇਉਂ ਮਾਰਦਾ। ਹੋ ਪਾ ਕੇ ਬੱਲੂ ਗਾਲੇ ਮੈਂ ਹੱਥ ਜੋੜ ਪੁਕਾਰੇ, ਨੂਰੀ ਸ਼ਾਨਾ ਬਾਲੀਆ ਤੇਰੇ ਚੋਜ ਨਿਆਰੇ, ਨੂਰੀ ਸ਼ਾਨਾ ਬਾਲੀਆ ਤੇਰੇ ਚੋਜ ਨਿਆਰੇ। ਹੋਏ ਤੇਰਾ ਤੈਨੂੰ ਸੌਂਪਿਆ ਕਿਆ ਲੱਗੇ ਮੇਰੇ।
ਮੈਂ ਹੁਕਮ ਬਜਾਵਾਂ ਪਾਣਾ ਮਿੱਠਾ ਮੰਨ ਕੇ ਜਿੰਦ ਕੋਲ ਕਮਾਵਾਂ ਪਾਣਾ ਮਿੱਠਾ ਮੰਨ ਕੇ ਜਿੰਦ ਕੋਲ ਕਮਾਵਾਂ ਸਤਿਗੁਰੂ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਉਡਾਰੀ ਮਾਰੀ ਲਾਹੌਰ ਜਾ ਵੜਿਆ। ਲਾਹੌਰ ਵਿੱਚ ਇੱਕ ਮਿਸਤਰੀ ਜਿਉਣ ਸੂ ਰਹਿੰਦਾ ਸੀ, ਸੇਵਕ ਸਤਿਗੁਰਾਂ ਦਾ ਵਿਧੀ ਚੰਦ, ਉਹਦੇ ਘਰ ਜਾ ਉਤਰਿਆ। ਜਿਉਣ ਸੂ ਨੇ ਆਸਣ ਵਿਛਾਇਆ, ਸੇਵਾ ਕੀਤੀ। ਦੱਸ ਬਈ ਵਿਧੀ ਚੰਦਾ ਕੀ ਕੰਮ ਆਏ? ਵਿਧੀ ਚੰਦ ਕਹਿੰਦਾ, ਮਿਸਤਰੀ ਜੀ ਮੈਨੂੰ ਚਾਰ ਚੀਜ਼ਾਂ ਦੇ ਦਿਓ ਲਿਆ ਕੇ, ਮੈਂ ਆਪਣੇ ਜਿਹੜੇ ਘੋੜੇ ਖੋਹੇ ਹੈ ਕਾਸ਼ੂ ਬੇਗ ਸੂਬੇ ਨੇ ਉਹ ਲੈ ਕੇ ਜਾਊਂਗਾ, ਸਤਿਗੁਰਾਂ ਨੇ ਮੇਰੀ ਡਿਊਟੀ ਲਾਈ ਹੈ, ਤੁਸੀਂ ਮੈਨੂੰ ਚਾਰ ਚੀਜ਼ਾਂ ਲਿਆ ਦਿਓ। ਉਹ ਆਦਾ ਵੀ ਕਿਹੜੀਆਂ ਕਿਹੜੀਆਂ? ਵਿਧੀ ਚੰਦ ਕਹਿੰਦਾ, ਇੱਕ ਤਾਂ ਲਿਆ ਦੇ ਰੰਬਾ ਘਾਹ ਖੋਤਣ ਨੂੰ, ਇੱਕ ਲਿਆ ਦੇ ਪੱਲੀ ਪੰਡ ਬੰਨਣ ਨੂੰ, ਇੱਕ ਲਿਆ ਦੇ ਕੰਬਲ ਪਾਟਿਆ ਜਾ ਮੈਂ ਲੱਕ ਨੂੰ ਲਪੇਟੂੰ, ਇੱਕ ਖੱਦਰ ਦਾ ਕੱਪੜਾ ਲਿਆ ਦੇ ਚਾਰ ਕੁ ਗਜ ਪੁਰਾਣਾ ਜਾ ਮੈਂ ਸਿਰ 'ਤੇ ਬੰਨੂੰ, ਇਹ ਚਾਰ ਚੀਜ਼ਾਂ ਲਿਆ ਦੇ। ਮਿਸਤਰੀ ਨੇ ਚਾਰੇ ਚੀਜ਼ਾਂ ਪੇਸ਼ ਕਰ ਦਿੱਤੀਆਂ। ਵਿਧੀ ਚੰਦ ਨਿਕਲਿਆ, ਰਾਹ ਵੀ ਦਰਿਆ ਦੇ ਕੰਢੇ 'ਤੇ ਜਾ ਪਹੁੰਚਿਆ, ਇਸ਼ਨਾਨ ਕੀਤਾ, ਪੰਜਵੇਂ ਗੁਰਾਂ ਦਾ ਧਿਆਨ ਧਰਿਆ। ਹੇ ਮੇਰੇ ਸਾਹਿਬ, ਮੈਂ ਹੁਣ ਤੇਰੇ ਚਰਨਾਂ ਵਿੱਚ ਹਾਂ, ਮੇਰੀ ਲਾਜ ਰੱਖਣੀ ਤੇਰੇ ਹੱਥ ਹੈ। ਸਤਿਗੁਰਾਂ ਨੂੰ ਨਮਸਕਾਰ ਕੀਤੀ। ਜਿਹੜੇ ਵਧੀਆ ਵਧੀਆ ਵਸਤਰ ਥੇ ਨਾ ਵਿਧੀ ਚੰਦ ਦੇ, ਉਹ ਤਾਂ ਉਤਾਰ ਕੇ ਦੇ ਤੇ ਝਾੜਾਂ 'ਚ। ਉਹੀ ਜਿਹੜਾ ਪਾਟਿਆ ਹੋਇਆ ਕੰਬਲ ਭੂਰਾ ਲੈ ਕੇ ਆਇਆ ਸੀ ਉਹ ਲਪੇਟ ਲਿਆ ਲੱਕ ਨੂੰ, ਸਿਰ 'ਤੇ ਬੰਨ ਲਿਆ ਇੱਕ ਖੱਦਰ ਦਾ ਮੰਡਾਸਾ, ਪੰਜ ਚਾਰ ਰੁੱਗ ਭਰ ਕੇ ਰੇਤੇ ਦੇ ਦਾੜ੍ਹੀ ਮੁੱਛਾਂ ਵਿੱਚ ਪਾ ਲਏ, ਕਮਲਾ ਜਿਹਾ ਬਣ ਗਿਆ। ਉਹਨੇ ਆਪਣਾ ਡਰੈਸ ਬਦਲੀ ਕਰ ਲਿਆ ਅਤੇ ਜਾ ਕੇ ਫਿਰ ਘਾਹ ਦੀ ਪੰਡ ਵੱਢੀ, ਕੱਚਾ ਕੱਚਾ ਘਾਹ ਵੱਢ ਕੇ ਪੰਡ
ਉਠਾ ਕੇ ਧਰ ਕੇ ਸਿਰ ਤੇ ਚਾਰ ਵੱਜਦੇ ਨੂੰ ਬਿਧੀ ਚੰਦ ਘਾਹੀ ਬਣ ਕੇ ਉੱਥੇ ਆ ਗਿਆ ਕਿਲੇ ਦੇ ਬਾਰ ਮੂਹਰੇ ਜਿੱਥੇ 250-300 ਘਾਹੀ ਹਰ ਰੋਜ਼ ਆਉਂਦਾ ਸੀ। ਸੌਂਦੇ ਖਾਂ ਦਰੋਗਾ ਕਿਲੇ ਵਿੱਚੋਂ ਆਉਂਦਾ ਹੁੰਦਾ, ਸਾਰੇ ਘਾਈਆਂ ਦਾ ਘਾਹ ਪਸੰਦ ਕਰਕੇ ਕਿਲੇ ਦੇ ਅੰਦਰ ਲੈ ਜਾਂਦਾ। ਉਸੇ ਕਿਲੇ ਵਿੱਚ ਦਰਿਆਈ ਘੋੜੇ ਰਹਿੰਦੇ ਸੀ। ਜਦ ਬਿਧੀ ਚੰਦ ਉਹਨਾਂ ਘਾਈਆਂ ਦੇ ਵਿੱਚ ਆਪਣੀ ਘਾਹ ਦੀ ਪੰਡ ਸੁੱਟ ਕੇ ਬਹਿ ਗਿਆ, ਸੌਂਦੇ ਖਾਂ ਦਰੋਗਾ ਵੀ ਨਿਕਲਿਆ, 4 ਵੱਜ ਗਏ ਸ਼ਾਮ ਦੇ, ਬਈ ਮੈਂ ਘਾਹ ਖਰੀਦਾਂ ਅਤੇ ਘੋੜਿਆਂ ਨੂੰ ਪਾਵਾਂ। ਦਰੋਗੇ ਨੂੰ ਇੱਕ ਫਿਕਰ ਸੀ, ਜਿਹੜੇ ਉਹ ਦਰਿਆਈ ਘੋੜੇ ਖਰੀਦੇ ਸੀ ਉਹਨਾਂ ਨੂੰ 7 ਦਿਨ ਹੋ ਗਏ ਸੀ ਖਰੀਦਿਆਂ ਨੂੰ, ਘੋੜਿਆਂ ਨੇ ਘਾਹ ਨਹੀਂ ਖਾਧਾ, ਪਾਣੀ ਨਹੀਂ ਪੀਤਾ, ਕਿਉਂਕਿ ਕਰੋੜੀ ਮੱਲ ਦੇ ਬਰਾਗ ਵਿੱਚ ਰਹਿੰਦੇ ਸੀ ਘੋੜੇ। ਉਹਨਾਂ ਜ਼ਾਲਮਾਂ ਨੇ ਬੰਨ ਤੇ ਲੋਹੇ ਦੇ ਪੱਕੇ ਪਿੰਜਰੇ 'ਚ, ਔਰ ਘੋੜਿਆਂ ਨੇ ਘਾਹ ਪਾਣੀ ਤਿਆਗ ਦਿੱਤਾ। ਸੌਂਦੇ ਖਾਂ ਕਹਿੰਦਾ ਮਾਰੇ ਨਾ ਜਾਣ, ਇਹ ਘੋੜੇ ਬਰਬਾਦ ਨਾ ਹੋ ਜਾਣ, ਇਹ ਤਾਂ ਬਾਦਸ਼ਾਹੀ ਦਾ ਮੁੱਲ ਹੈ, ਮੈਂ ਇਹਦਾ ਕੀ ਇਲਾਜ ਕਰਾਂ। ਉਹ ਸੋਚਦਾ ਚਲੋ ਅੱਜ ਕੋਈ ਚੰਗਾ ਘਾਹ ਹੀ ਆਇਆ ਹੋਵੇ, ਘਾਹ ਦੀ ਪੰਡ ਲੈ ਕੇ ਇਹਨਾਂ ਨੂੰ ਪਾ ਕੇ ਦੇਖੀਏ। ਜਦ ਉਹ ਬਾਹਰ ਨਿਕਲਿਆ ਦਰੋਗਾ, ਘਾਈਆਂ 'ਤੇ ਪਾਈ ਨਜ਼ਰ, ਬਿਧੀ ਚੰਦ ਸਾਰਿਆਂ ਤੋਂ ਵਿਚਾਲੇ ਬੜਾ ਸਾਰਾ ਖੱਦਰ ਦਾ ਮੰਡਾਸਾ ਬੰਨੀ ਸਾਰਿਆਂ ਦੇ ਸੈਂਟਰ 'ਚ ਬੈਠੇ। ਦਰੋਗਾ ਕਹਿੰਦਾ ਬਾਕੀ ਤਾਂ ਸਾਰੇ ਘਾਹ ਹੀ ਪਹਿਲਾਂ ਵਾਲੇ ਹੈ, ਹੋ ਜਿਹੜਾ ਇੱਕ ਕਮਲਾ ਜਿਹਾ ਜੱਟ ਬੈਠਾ ਨਾ, ਉਹ ਅੱਜ ਪਹਿਲੇ ਦਿਨ ਆਇਆ, ਸ਼ਾਇਦ ਕਿਸੇ ਚੰਗੇ ਥਾਂ ਤੋਂ ਘਾਹ ਲਿਆਇਆ ਹੋਵੇ। ਬਿਧੀ ਚੰਦ ਕੋਲ ਦਰੋਗਾ ਆ ਕੇ ਖੜ ਗਿਆ। ਜਦ ਦਰੋਗੇ ਨੇ ਦੇਖਿਆ ਪਾਟਿਆ ਹੋਇਆ ਕੰਬਲ, ਸੜਿਆ ਜਿਹਾ ਖੱਦਰ ਦਾ ਮੰਡਾਸਾ, ਦਾੜੀ ਮੁੱਛਾਂ 'ਚ ਕਿੱਡਾ ਕਿੱਡਾ ਰੇਤਾ ਪਿਆ, ਦਰੋਗਾ ਕਹਿੰਦਾ ਤਾਂ ਪਾਗਲ ਬੰਦਾ ਸਦਾਈ ਹੈ ਕੋਈ। ਜਦ ਉਹਨੇ ਘਾਹ ਦੀ ਪੰਡ 'ਚ ਹੱਥ ਪਾਇਆ, ਕਸਤੂਰੀ ਵਾਂਗੂ ਬਾਸ਼ਨਾ ਆਵੇ ਘਾਹ 'ਚੋਂ, ਦਰੋਗਾ ਕਹਿੰਦਾ ਵੀ ਬੰਦਾ ਜਮੇ ਕਿਸੇ ਕੰਮ ਦਾ ਨਹੀਂ, ਘਾਹ ਦੀ ਹੱਦ ਹੋਈ ਪਈ ਹੈ, ਆਪਾਂ ਨੂੰ ਤਾਂ ਘਾਹ ਤੱਕ ਮਤਲਬ ਹੈ। ਫਿਰ ਬੁਲਾਇਆ ਬਿਧੀ ਚੰਦ ਨੂੰ, ਉਹ ਸਰਦਾਰ ਜੀ ਘਾਹ ਦੀ ਪੰਡ ਦਾ ਮੁੱਲ ਕਰ, ਦਰਿਆਈ ਘੋੜਿਆਂ ਨੂੰ ਪਾਉਣਾ, ਅਸੀਂ ਕਰੋੜੀ ਮੱਲ ਸ਼ਾਹੂਕਾਰ ਤੋਂ ਘੋੜੇ ਖੋਹੇ ਹੈ, ਮੁੱਲ ਕਰ, ਪੰਡ ਦਾ ਘਾਹ ਦਾ ਕੀ ਲੈਣਾ। ਬਿਧੀ ਚੰਦ ਕਹਿੰਦਾ ਮਹਾਰਾਜ, ਕਿਉਂਕਿ ਤੁਤਲਾ ਜਿਹਾ ਬੋਲਦਾ ਸੀ ਥਥਲਾ ਜਿਹਾ, ਮਹਾਰਾਜ ਦੀ ਮੈਂ ਤਾਂ ਬਿਨੇ ਪੈਸੇ ਘਾਹ ਪਾਊਂ, ਮੈਂ ਸਰਕਾਰ ਦਾ ਘੋੜੇ ਵੀ ਸਰਕਾਰ ਦੇ, ਮੈਂ ਨਹੀਂ ਪੈਸਾ ਲੈਂਦਾ। ਉਹ ਤਾਂ ਕਹੇ ਵੀ ਮੇਰੀ ਸੱਚੀ ਸਰਕਾਰ 6 ਗੁਰਾਂ ਦੇ ਘੋੜੇ। ਦਰੋਗਾ ਸਮਝਿਆ ਵੀ ਕਿਤੇ ਇਹ ਸਰਕਾਰ ਨੂੰ ਕਹਿੰਦੇ, ਲਾਹੌਰ ਵਾਲੀ ਨੂੰ। ਉਹ ਕਹਿੰਦਾ ਵੀ ਪੈਸੇ ਜਿਹੜੇ ਮਰਜ਼ੀ ਲੈ ਲਈ, ਜੇ ਘੋੜੇ ਘਾਹ ਖਾ ਲੈਣ ਤੇਰਾ ਧੰਨਵਾਦ ਕਰਾਂਗੇ। ਪੰਡ ਚਕਾਤੀ ਦਰੋਗੇ ਨੇ, ਬਿਧੀ ਚੰਦ ਅੰਦਰ ਜਾ ਵੜਿਆ। ਜਦ ਲੋਹੇ ਦੇ ਪਿੰਜਰੇ ਕੋਲੇ ਜਾ ਕੇ ਘਾਹ ਦੀ ਪੰਡ ਸਿੱਟੀ, ਉਹ ਕਹਿੰਦਾ ਸੌਂਦੇ ਖਾਂ ਦਰੋਗਾ, ਬਈ ਭੋਲਿਆ ਜੱਟਾ, ਆ ਭਾਈ ਘੋੜੇ ਬੰਨੇ ਖੜਿਆ ਪਰ ਭੁੱਖੇ ਪਿਆਸੇ ਬੜੇ ਆ। ਬਿਧੀ ਚੰਦ ਨੇ ਘਾਹ ਦੀ ਪੰਡ ਪਰੇ ਸੁੱਟ ਕੇ, ਕਦੇ ਛੋਟੇ ਘੋੜੇ ਨੂੰ, ਦਿਲਵਾਗ ਨੂੰ, ਕਦੇ ਬੜੇ ਨੂੰ ਮੱਥਾ ਟੇਕੀ ਜਾਵੇ, ਮੱਥੇ ਟੇਕ ਟੇਕ ਕੇ ਨਮਸਕਾਰਾਂ ਕਰ ਕਰਕੇ ਮੁੱਠੀਆਂ ਭਰ ਕੇ ਖੱਦਰ ਦੇ ਪਰਨੇ ਨਾਲ ਸਾਫ਼ ਕਰਕੇ ਝਾੜ ਕੇ ਜਦੋਂ ਘੋੜਿਆਂ ਨੂੰ ਪਿਆਰ ਦਿੱਤਾ ਤਾਂ ਬਰਾਗ ਤਾਂ ਹੋ ਗਿਆ ਘੋੜਿਆਂ ਦਾ ਦੂਰ। ਘੋੜੇ ਸੋਚਦੇ ਹੈ ਵੀ ਕਰੋੜੀ ਮੱਲ ਸ਼ਾਹੂਕਾਰ ਤਾਂ ਹੈ ਨਹੀਂ, ਪਰ ਬੰਦਾ ਉਹੋ ਜਿਹਾ ਹੀ ਹੈ। ਘੋੜਿਆਂ ਦੇ ਕੰਨ ਖੜ੍ਹੇ ਹੋ ਗਏ, ਉਦਾਸੀ ਉੱਡ ਗਈ, ਜਿਹੜੀ ਵਿਛੋੜੇ ਦੀ ਅੱਗ ਸੀ ਬੰਦ ਹੋ ਗਈ। ਜਦ ਉਹਨੇ ਚੱਕ ਕੇ ਘਾਹ ਪਾਇਆ, ਘੋੜੇ ਲੱਗ ਗਏ ਘਾਹ ਖਾਣ। ਦਰੋਗਾ ਬੜਾ ਖੁਸ਼ ਹੋਇਆ, ਕਹਿੰਦਾ ਓਏ ਭੋਲਿਆ, ਉਹ ਘੋੜੇ ਘਾਹ ਖਾਣ ਲੱਗ ਗਏ, ਰਾਜੀ ਹੋ ਗਏ, ਦੱਸ ਕਿੰਨੇ ਪੈਸੇ ਦੇਵਾਂ। ਬਿਧੀ ਚੰਦ ਕਹਿੰਦਾ ਤੂੰ ਪਰੇ ਅੱਗ ਲਾ ਪੈਸਿਆਂ ਨੂੰ, ਮੈਨੂੰ 2 ਗੀਤ ਗਾ ਲੈਣ ਦੇ, ਸਰਕਾਰ ਦੇ ਘੋੜਿਆਂ ਨੇ ਘਾਹ ਖਾ ਲਿਆ। ਭਲਾ ਵੀ ਬਿਧੀ ਚੰਦ ਘੋੜਿਆਂ ਦੇ ਆਸੇ ਪਾਸੇ ਪਿਆਰ ਦੇ ਗੀਤ ਹੈ ਇਉਂ ਗਾਉਂਦਾ, ਉਹ ਲੈ ਕੇ ਪੰਡ ਘਾਸ ਦੀ ਬਹੀਰ ਪੈ ਗਿਆ, ਉਹ ਬਹੀਰ ਪੈ ਗਿਆ, ਸੌਂਦੇ ਖਾਨ ਜੱਟ ਨੂੰ ਕਿਲੇ ਚ ਲੈ ਗਿਆ, ਉਹ ਕਿਲੇ ਚ ਲੈ ਗਿਆ। ਉਹ ਗਵੀ ਦੇ ਪਹਾੜ ਮੰਜਦਾਰ ਠਿੱਲ ਗਏ, ਮੰਜਦਾਰ ਠਿੱਲ ਗਏ, ਲੱਖਾਂ ਖੁਸ਼ੀ ਕੋੜਾਂ ਦੇ ਦੀਦਾਰੋਂ ਮਿਲ ਗਏ, ਜੀਦਾਰੋਂ ਮਿਲ ਗਏ। ਕਹਿੰਦੇ ਮੁੱਕ ਗਈ ਮੰਜ਼ਿਲ ਜਾਨ ਮਾਂ ਦੇ ਰਾਹੀ ਦੀ, ਜਾਨ ਮਾਂ ਦੇ ਰਾਹੀ ਦੀ, ਹੋ ਗਈ ਨਜ਼ਰ ਠੰਡੀ ਮੇਰੇ ਮਾਹੀ ਦੀ, ਕਹਿੰਦਾ ਮੇਰੇ ਮਾਹੀ ਦੀ। ਕਹਿੰਦਾ ਜਾਣੀ ਛੇਵੇਂ ਪਾਤਸ਼ਾਹ ਤਾਰੋਂ ਮਿਲ ਗਏ, ਜੀਤ ਤਾਰੋਂ ਮਿਲ ਗਏ, ਲੱਖਾਂ ਖੁਸ਼ੀ ਕੋੜਾਂ ਦੇ ਦੀਦਾਰੋਂ ਮਿਲ ਗਏ, ਜੀ ਦੀਦਾਰੋਂ ਮਿਲ ਗਏ। ਉਹਦਾ ਹੰਝੂ ਸਿੱਟੀ ਜਾਵੇ ਨੈਣਾ ਚੋਂ ਬਰਾਗ ਦੇ, ਹੰਝੂ ਸਿੱਟੀ ਜਾਵੇ ਨੈਣਾ ਚੋਂ ਬਰਾਗ ਦੇ, ਨੈਣਾ ਚੋਂ ਬਰਾਗ ਦੇ,
ਉਹਦੇ ਭਾਗ ਹੋ ਗਏ ਮੇਰੇ ਮੰਦ ਭਾਗ ਦੇ, ਮੇਰੇ ਮੰਦ ਭਾਗ ਦੇ। ਇਹਦਾ ਪੱਤ ਚੜੇ ਹੋਡੀ ਗੁਲਜ਼ਾਰ ਖੇਲ ਗਏ, ਗੁਲਜ਼ਾਰ ਖੇਲ ਗਏ। ਲੱਖਾਂ ਖੁਸ਼ੀ ਕੋਲ ਦੇ ਦੀਦਾਰੋ ਮਿਲ ਗਏ, ਜੀ ਦੀਦਾਰੋ ਮਿਲ ਗਏ। ਤਾਂ ਫਿਰਦਾ ਪਿਆਸਾ ਘੋੜਿਆਂ ਦੇ ਦਰਸਦਾ, ਘੋੜਿਆਂ ਦੇ ਦਰਸਦਾ, ਵੇ ਘੋੜਿਆਂ ਦੇ ਦਰਸਦਾ। ਜਿਵੇਂ ਪਰਬਾਨਾ ਸ਼ਮਾ ਨੂੰ ਤਰਸਦਾ, ਸ਼ਮਾ ਨੂੰ ਤਰਸਦਾ। ਇਹਦਾ ਪਿਆਰ ਦੇ ਪਿਆਸਿਆਂ ਨੂੰ ਪਿਆਰ ਮਿਲ ਗਏ, ਪਿਆਰ ਦੇ ਪਿਆਸਿਆਂ ਨੂੰ ਪਿਆਰ ਮਿਲ ਗਏ। ਕਹਿੰਦਾ ਪਿਆਰ ਮਿਲ ਗਏ। ਹੋ ਲੱਖਾਂ ਖੁਸ਼ੀ ਕੋੜਿਆਂ ਦੇ ਦੀਦਾਰ ਮਿਲ ਗਏ, ਜੀ ਦੀਦਾਰ ਮਿਲ ਗਏ। ਉੱਥੇ ਜਿਹੜੇ ਬਾਗੀ ਖਿਜਾਂ ਦੀ ਹਨੇਰੀ ਚੁੱਲ ਗਈ, ਓਏ ਹਨੇਰੀ ਚੁੱਲ ਗਈ। ਮਾਇਕ ਦੇਣ ਲੱਗੀ ਤਕਦੀਰ ਖੁੱਲ ਗਈ, ਤਕਦੀਰ ਖੁੱਲ ਗਈ। ਕਹਿੰਦਾ ਕੰਗਲੇ ਨੂੰ ਖੁਸ਼ੀ ਦੇ ਬਾਜ਼ਾਰ ਮਿਲ ਗਏ, ਹੋ ਬਾਜ਼ਾਰ ਮਿਲ ਗਏ। ਲੱਖਾਂ ਖੁਸ਼ੀ ਕੋੜਿਆਂ ਦੇ ਦੀਦਾਰ ਮਿਲ ਗਏ, ਜੀ ਦੀਦਾਰ ਮਿਲ ਗਏ। ਓਏ ਉੱਚੀ ਜਾਤ ਹੁੰਦੀ ਹੀਰਾਂ ਦੇ ਦਲਾਲ ਦੀ, ਉੱਚੀ ਜਾਤ ਹੁੰਦੀ ਹੀਰਾਂ ਦੇ ਦਲਾਲ ਦੀ, ਹੀਰਾਂ ਦੇ ਦਲਾਲ ਦੀ। ਜੌਹਰੀਆਂ ਨੂੰ ਹੁੰਦੀ ਐ ਪਰਖ ਲਾਲ ਦੀ, ਓਏ ਪਰਖ ਲਾਲ ਦੀ। ਓਏ ਨੂਰ ਦੇ ਖਜ਼ਾਨਾ ਦੇ ਬਾਜ਼ਾਰ ਮਿਲ ਗਏ, ਜੀ ਬਾਜ਼ਾਰ ਮਿਲ ਗਏ। ਲੱਖਾਂ ਖੁਸ਼ੀ ਕੋੜਿਆਂ ਦੇ ਦੀਦਾਰ ਮਿਲ ਗਏ, ਜੀ ਦੀਦਾਰ ਮਿਲ ਗਏ। ਫਿਰ ਮੱਥਾ ਟੇਕਾ ਘੋੜਿਆਂ ਦੇ ਚਰਨ ਫੜ ਕੇ, ਓਏ ਚਰਨ ਫੜ ਕੇ। ਬੈਰੀਆਂ ਦਾ ਬੈਰ ਸੀਨੇ ਵਿੱਚ ਰੜ ਕੇ, ਸੀਨੇ ਵਿੱਚ ਰੜ ਕੇ। ਕਹਿੰਦਾ ਸ਼ਿਆਮ ਮਿਲ ਦੇਵ ਦੇ ਬਚਾਰ ਮਿਲ ਗਏ, ਜੀ ਬਚਾਰ ਮਿਲ ਗਏ। ਲੱਖਾਂ ਖੁਸ਼ੀ ਕੋੜਿਆਂ